नजम हुसैन सैयद होर की नज़म है जी रंग। नवियां पत्रां दे आओ रंग मनाइए, नवियां पत्रां दे आओ रंग मनाइए, नवियां पत्रां दे वारे वारे जाइए, नवियां पत्रां दी लिश्क सुनेहा, नवियां पत्रां दी लिश्क सुनेहा, लिश्क चो सिमदा सेक सुनेहा, सेक दिले दे अंदर धरिए, लिश्क अखी न लाइए, रंग मनाइए, नवियां पत्रां दे वारे वारे जाइए। चढ़िया मांग विसाख भी औसी, चढ़िया मांग विसाख भी औसी, तुखदी रही ता मच भी पौसी, पोले पैरी आउंदियां अगे दम दम तेल चवाइए, रंग मनाइए, नवियां पत्रां दे वारे वारे जाइए। मर मर नित जिहड़े नवे ना होए, मर मर नित जिहड़े नवे ना होए, ओ ता रहसन जीउंदे मोए, सूहे सावे निकलण ताइयों, सूहे सावे निकलण ताइयों, हंड गए जद लाइए, रंग मनाइए, नवियां पत्रां दे वारे वारे जाइए। रंग खेड है रल खेडी, उंज कुछ कल्ले भी खेड लैंदे ने पर वो खेड नहीं होंदी, खेड तो रल खेडियां ही बनती है। खेड का अंग है गावण ते नचण, इत्थे चेते चढ़न ते नवे डुस निकले ने, निक्के निक्के लाल कोमल पत्तर लिश्क दे लगरां ते रुखां दा सिंगार बने ने, सेंतर दे ने वेखण हारां नूं जो नवी जूणे जम्मो ते नवी रुत हंडाओ असाडे वांग, वेखण हार अखियां नूं सुनेहा अपड़िया ता आप मुहारे रल जुड़े गाउण लगे, नवियां पत्रां दे आओ रंग मनाइए, आओ जीवन दी खेड इन्हां पत्रां तों सिखीए ते वारे कुर्बान जाइए इन्हां दे जिन्हां राह विखाया है। नवियां सोचां उदम लगन सदरां नवे पत्तर ही तां हैं, हर जी दे अंदर पलो पल जमदे यही जीवन टोरा है, इन्हां दी लिश्क सुनेहा देंदी है पे, वेले दी घाल जर के मिट्टी घटा लिबड़े निमाणे घालक, अखियां विच नवे सुफने सजा निरोए थींदे ने, पत्रां दी लिशक विच हो सकन दी सत्या दा सेक सुनेहा देंदा है। पत्रां वांग ही माड़े हो तुसी सारे पर वसा करो अपनी माम दा, अपने वजूद अपनी हस्ती दा, सेक दिले अंदर धर उदम जगाओ ते लिशक अखी न ला के नवी रुत दा आवण वेखो ते आउनी फलक दे रंग बनाओ, अखी लावण मनण ते प्यार करन दा रंग भी है, अपना करन दा रंग करनी ने रंग बनना है हुण वेले दा, दो मिसरे सुनेहा देंदे जापते ने ते दो उस दी वरतों दसेंदे ने, रंग मनावण पूरी सुत समझ नाल है, पहलू मनन मुड़ करन, रुत लगातार टुरदी है कदी खलोंदी नहीं, मांग चढ़ पिया है रुत बदलनी है ते विसाख भी आउणा है, अज सीत पारों जो खलोत जापती है उपरों अंदरों तुखदी है पई, वेला आवण ते मच पैणी है, अजे ओले है अखों ऐस सुरत समझ दा बी मन अंदरे होसी ता रुत बदलन ते आपे फुट पैसी, अग तुखदी रवे लोड़ वेले मच पैंदी है,
ਜੋ ਹੀਣੇ ਨਿਮਾਣੇ ਪੈਰੋਂ ਵਾਹਣੇ ਬਿਨਾਂ ਵਾਜ ਤੁਰਦੇ ਆਉਂਦੇ ਨੇ, ਉਹੀ ਤਾਂ ਹਨ ਜਿਨ੍ਹਾਂ ਦੀ ਆਰਤੀ ਲਾਉਣੀ ਹੈ ਰੁੱਤ ਨੇ, ਜਿਨ੍ਹਾਂ ਨੂੰ ਜੀ ਆਇਆਂ ਨੂੰ ਆਖਣਾ ਹੈ। ਹਰ ਪਲ, ਹਰ ਕੜੀ ਅਤੇ ਹਰ ਸਾਹ ਨਾਲ ਉਹਨਾਂ ਦੀ ਖੁਸ਼ੀ ਮਨਾਉਣੀ। ਨਿਮਾਣੇ ਸੰਗਦੇ ਚੱਕਦੇ ਪੋਲੇ ਪੈਰੀ ਟੁਰਦੇ ਨੇ, ਡਰਦੇ ਨੇ ਵੱਡਿਆਂ ਬੂਟਾਂ ਅਤੇ ਵੱਡੀਆਂ ਵਰਦੀਆਂ ਵਾਲਿਆਂ ਤੋਂ ਜੋ ਖੜਾਕ ਨਾਲ ਆਉਂਦੇ ਜਾਂਦੇ ਨੇ। ਆਕੜੇ ਹੋਏ ਤਨ ਵਿੱਚ ਅਹਿਸਾਸੋਂ ਵਾਂਝੇ ਦਿਲ ਨਾਲ ਇਹ ਮੌਤ ਦਾ ਜਿਉਣ ਜਿਉਂਦੇ ਨੇ। ਮਾੜਿਆਂ ਨੂੰ ਡਰਾਵਣ ਵਾਲੇ ਅਸਲੋਂ ਤਾਂ ਆਪ ਡਰੇ ਹੁੰਦੇ ਨੇ, ਆਪਣੇ ਆਪ ਵਿੱਚ ਉਪਰੇ ਆਪਣੇ ਪਰਛਾਵੇਂ 'ਤੇ ਵੀ ਗੋਲੀ ਚਲਾ ਬਹਿੰਦੇ ਨੇ। ਜੋ ਆਪ ਆਪਣੇ ਨਹੀਂ ਉਹਨਾਂ ਦਾ ਕੀ ਲਾਗ ਬਏ ਨਾ। 1986 ਵਿੱਚ ਛਪੀ ਹੈ ਕਿਤਾਬ ਖੱਪੇ ਆਪਣੇ ਵੇਲੇ ਦੀ ਕਥ ਕਰੇਂਦੀ ਹੈ। ਇਹ ਗਾਵਣ ਬਣਿਆ ਉਸ ਬਾਰੇ ਜਦ ਸਾਵਾਂ 'ਤੇ ਵੀ ਪੈਰੇ ਸਨ। ਇਸ ਗਾਵਣ ਨੇ ਰੰਗ ਖਿੜਾਏ ਅਤੇ ਮੋਈਆਂ ਮੁਖੀਆਂ ਸਤਰਾਂ ਮੁੜ ਚੱਕ ਪਈਆਂ। ਆਓ ਰਲ ਕੇ ਰੰਗ ਮਨਾਈਏ ਉਹਨਾਂ ਦੇ ਜਿਨ੍ਹਾਂ ਦੇ ਮਰਨ ਦੀ ਖਬਰ ਆਉਂਦੀ ਹੈ ਨਾ ਜੰਮਣ 'ਤੇ ਇਸ਼ਤਿਹਾਰ ਛਪਦਾ ਹੈ। ਇਹ ਕੁਦਰਤ ਟੋਰੇ ਵਿੱਚ ਹਨ, ਬੇਨਾਂ ਬੇਸ਼ਨਾਖਤ। ਕੁਦਰਤ ਆਪ ਪਛਾਣ ਹੈ ਇਹਨਾਂ ਮਾੜਿਆਂ ਦੀ ਅਤੇ ਤਾਣ ਹੈ ਇਹਨਾਂ ਨਿਤਾਣਿਆਂ ਦਾ। ਇਸ ਕੁਦਰਤ ਟੋਰੇ ਤੋਂ ਵੱਖ ਹੋਵਣ ਹੀ ਮੌਤ ਹੈ ਅਤੇ ਇਕੱਲ ਵੰਜ ਦਾ ਡਰ ਜੰਮਦਾ ਹੈ। ਡਰ ਦਾ ਜਿਉਣ ਵੀ ਕਾਦਾ ਜਿਉਣ, ਉਹ ਤਾਂ ਮਰਨ ਹੀ ਸਮਝੋ। ਰੁੱਖ ਰੁੱਤ ਦੇ ਨਾਲ ਆਪਣੇ ਪੱਤੇ ਝਾੜਦਾ ਅਤੇ ਖਲ ਲਾ ਦਿੰਦਾ ਹੈ। ਉਹ ਪੁਰਾਣੇ ਪੱਤਰ ਅਤੇ ਖਲ ਮਿੱਟੀ ਵਿੱਚ ਰਲ ਕੇ ਜੜ੍ਹਾਂ ਅੰਦਰ ਸਮਾ ਕੇ ਮੁੜ ਰੁੱਖ ਦਾ ਅੰਗ ਬਣ ਲੈਂਦੇ ਨੇ। ਨਵਾਂ ਬਾਣਾ ਪਾ ਕੇ ਸੂਹਾ ਸਾਵਾ ਰੰਗ ਲੈ ਕੇ ਮੁੜ ਜੰਮਦਾ ਹੈ ਰੁੱਖ। ਸਜਰੀ ਨਿਰੋਈ ਲਿਸ਼ਕ ਦੀ ਨਵੀਂ ਹੋਂਦ ਹੰਡਿਆ ਵਰਤਿਆ ਲਾ ਕੇ ਹੀ ਨਵੀਂ ਥੀਂਦੀ ਹੈ। ਨਵੇਂ ਦਾ ਰੰਗ ਵੀ ਉਹੀ ਮਨਾ ਸਕਦਾ ਹੈ ਜੋ ਆਪ ਨਵਾਂ ਹੈ। ਰੁੱਖ ਪੱਤਰਾਂ ਦੀ ਖੇਡ, ਪਾਣੀ ਮਿੱਟੀ ਵਾਹ ਅਤੇ ਸੱਚ ਸੰਗ ਪਾਰੋਂ ਹੈ। ਇਕੱਲੀ ਖੇਡ ਕਿਵੇਂ ਖੇਡੀ ਚ, ਸੱਦਾ ਹੈ ਸਜਰੇ ਪੱਤਰਾਂ ਦਾ। ਆਓ ਸੱਜ ਜੰਮੋ ਅਤੇ ਇਹ ਸਾਡੇ ਰੰਗ ਰੰਗੀ ਚੋ। ਗਹਿਣੇ ਪਏ ਬੰਦੀਵਾਨ ਜੀਆਂ ਅੰਦਰ ਇਸ ਗਾਵਣ ਕਿਹਾ ਰੰਗ ਮਚਾਇਆ ਹੋ ਸੀ, ਕਿਵੇਂ ਉਲੇਲ ਉਦਮ ਜਗਾਇਆ ਹੋ ਸੀ। ਰਲ ਗਾਵਣ ਪਲੋ ਪਲ ਕਿਵੇਂ ਨਵੀਂ ਹੋਂਦ ਬਣਾਈ ਹੋ ਸੀ, ਸੋਚਾਂ ਜਜ਼ਬਿਆਂ ਤਾਂਗਾਂ ਨੂੰ ਉਧਾਰਿਆ ਹੋ ਸੀ। ਨਵੇਂ ਪੱਤਰਾਂ ਨੂੰ ਜੀ ਆਇਆ ਆਖਣ ਹੈ ਇਸ ਜੋੜ ਅੰਦਰ। ਨਵਿਆਂ ਪੱਤਰਾਂ ਦੇ ਆਓ ਰੰਗ ਮਨਾਈਏ, ਨਵਿਆਂ ਪੱਤਰਾਂ ਦੇ ਵਾਰੇ ਵਾਰੇ ਜਾਈਏ। ਨਵਾਂ ਖਾਸ ਲਫ਼ਜ਼ ਹੈ, ਆਮ ਵਰਤੋਂ ਵਿੱਚ ਹੈ। ਨਵੀਂ ਕੋਰੀ ਸ਼ੈ ਜਾਂ ਸਜਰੀ ਜੰਮੀ ਅਣਛੋਈ ਨਵੇਂ ਦੀ ਚਮਕ ਦਮਕ ਹੁੰਦੀ ਹੈ ਅਤੇ ਮਨ ਮੋਹਦੀ ਹੈ। ਨਵਾਂ ਵਰਤੋਂ ਵਿੱਚ ਆ ਜਾਵੇ ਤਾਂ ਪੁਰਾਣਾ ਥੀ ਵੈਂਦਾ ਹੈ। ਨਵੇਂ ਦੇ ਮਾਨੇ ਵਿਚਾਰ ਨੇ ਪੌਸਣ ਮੁੜ ਕੇ ਜੋ ਨਵੇਂ ਨੂੰ ਸਦਾ ਨਵਾਂ ਰੱਖਣ, ਵਰਤਨ ਨਾਲ ਵੀ ਉਹ ਪੁਰਾਣਾ ਨਾ ਹੋਏ ਸਗੋਂ ਮੁੜ ਨਵਾਂ ਥੀ ਹੈ। ਇੰਜ ਭਈ ਜਿਤਨਾ ਵਰਤਿਆ ਜਾਏ ਉਤਨਾ ਹੀ ਨਵਾਂ ਥੀ ਹੈ। ਪੱਤਰਾਂ ਦਾ ਰੰਗ ਤਾਂ ਹੀ ਮਨਾਇਆ ਹੈ ਇਸ ਕਵਿਤਾ ਨੇ, ਜੋ ਪੱਤਰ ਹਰ ਰੁੱਤ ਵਿੱਚ ਨਵੇਂ ਸਜਰੇ ਜੰਮਦੇ ਨੇ, ਲਿਸ਼ਕਦੇ ਆਪਣੇ ਆਵਣ ਦਾ ਦਸੇਂਦੇ ਨੇ। ਪੱਤਰਾਂ ਦੀ ਸਕਤ ਅਤੇ ਆਪਣੇ ਹੋਵਣ ਆਪਣੇ ਵਜੂਦ ਦਾ ਇਕਰਾਰ ਲਿਸ਼ਕ ਦਾ ਸੇਕ ਹੈ। ਇਹ ਲਿਸ਼ਕ ਬਨਾਵਟੀ ਨਹੀਂ, ਨਾ ਹੀ ਸ਼ੀਸ਼ੇ ਦੀਆਂ ਸ਼ੋਕੇਸਾਂ ਦੀ ਹੈ, ਨਾ ਪਲਾਸਟਿਕ ਨਾਲ ਹੋਈ ਸਰਜਰੀ ਦੀ। ਇਹ ਲਿਸ਼ਕ ਅਤੇ ਸੇਕ ਦਾ ਪਿੱਛਾ ਫਰੋਲ ਵੇਖੀਏ ਤਾਂ ਸਹੀ ਹੁੰਦਾ ਹੈ ਭੇਤ ਅੰਦਰ ਦਾ। ਬੀਂ ਦਾ ਮਿੱਟੀ ਦਬੀਜਨ, ਸੂਰਜ ਮਿੱਟੀ ਪਾਣੀ ਵਾਹ ਨਾਲ ਸੰਗ ਕਰਕੇ ਫੁੱਟਣ, ਆਪਣੀ ਬੰਦ ਬੀਂ ਵਾਲੀ ਹਸਤੀ ਦਾ ਇਨਕਾਰ ਕਰਨ ਹੀ ਰੁੱਖ ਬਣਨ ਹੈ। ਰੁੱਖ ਇਨਕਾਰ ਹੈ,
ਹਰ ਵੱਖਰੀ ਹਸਤੀ ਦਾ ਜੋ ਸੂਰਜ ਮਿੱਟੀ ਪਾਣੀ ਅਤੇ ਵਾਹ ਦੇ ਰਲਣ ਪਾਰ ਹੋ ਗਿਆ। ਰੁੱਖ ਦੇ ਰੰਗ ਰੂਪ ਵਿੱਚ ਇਹਨਾਂ ਸਭਨਾਂ ਦੇ ਅਣ ਦਿਸਣੇ ਰੰਗ ਨੇ ਅਤੇ ਅਣ ਛੋਇਆ ਸੇਕ। ਇਹ ਦਸੇਂਦਾ ਹੈ ਨਵਾਂ ਹੋਵਣ ਕੀ ਹੈ ਅਸਲੋਂ ਅਤੇ ਕਿਵੇਂ ਹੈ। ਬੀ ਤਾਂ ਪੁਰਾਣਾ ਆਹ ਪਰ ਆਪਣੇ ਇਨਕਾਰ ਕਰਨ ਪਾਰੋਂ ਨਵਾਂ ਹੋਇਆ। ਸੋ ਹੁਣ ਉਸ ਨਵੀਂ ਹਸਤੀ ਦੀ ਖੁਸ਼ੀ ਮਨਾਵਣ ਇਹ ਅੱਖਰ ਜੁੜੇ ਨੇ ਰੰਗੋ ਰੰਗ। ਰੰਗ ਖੇਡ ਵੀ ਹੈ। ਵੇਖੋ ਨਵੇਂ ਪੱਤਰ ਕੀ ਖੇਡ ਰਚਾਉਂਦੇ ਨੇ। ਖੇਡ ਹਾਸਾ ਬਖੇੜਾ ਵੀ ਹੈ ਅਤੇ ਸਮਝ ਵੀ, ਹੱਸਣ ਰੋਵਣ ਵੀ ਅਤੇ ਨੱਚਣ ਗਾਵਣ ਵੀ। ਅੱਖਰ ਹੇਕ ਮਿਸਰੇ ਤੋਂ ਬਏ ਵਿੱਚ ਰਲਦੇ ਨਿਖੜਦੇ ਅਚਰਜ ਖੇਡੇ ਲੱਗੇ ਨੇ। ਨਵਿਆਂ ਪੱਤਰਾਂ ਦੀ ਲਿਸ਼ਕ ਸੁਨੇਹਾ, ਲਿਸ਼ਕ ਚੋਂ ਸਿਮਦਾ ਸੇਕ ਸੁਨੇਹਾ, ਸੇਕ ਦਿਲੇ ਦੇ ਅੰਦਰ ਧਰੀਏ, ਲਿਸ਼ਕ ਅੱਖੀ ਨਾਲ ਲਾਈਏ ਰੰਗ ਮਨਾਈਏ। ਅੱਖੀ ਲਾਵਣ ਆਦਰ ਅਤੇ ਅਪਨੈਤ ਪਾਰੋਂ ਹੈ। ਜਰੀ ਨਵੀਂ ਨਿਰੋਈ ਉਸ ਨੂੰ ਅਸੀਂ ਅੱਖੀ ਲਾਈਏ ਅਤੇ ਉਸ ਦਾ ਸੇਕ ਮਨ ਅੰਦਰ ਉਤਾਰੀਏ। ਹਬਰੇ ਪੱਤਰਾਂ ਵਰਗੀ ਨਵੀਂ ਜੋਤ ਸਾਡੇ ਅੰਦਰ ਵੀ ਜਗ ਪਵੇ। ਨਵੇਂ ਹੋਵਣ ਦਾ ਇੱਕ ਹੋਰ ਰੰਗ ਅਗਲੇ ਅੰਤਰੇ ਵਿੱਚ ਹੈ। ਆਸ ਉਮੀਦ ਹੈ ਰੁੱਤ ਬਦਲਣ ਦੀ। ਆਪਣੇ ਅੰਦਰ ਜਗਦੀ ਨਾਹੀ ਦੀ ਸੁਰਤ ਹੈ। ਉਹਨਾਂ ਦੀ ਆਸ ਸਦਾ ਜੀ ਹੁੰਦੀ ਹੈ ਜੋ ਨਵਾਂ ਹੋਵਣ ਤਾਂਘਦੇ ਨੇ। ਨਾ ਉਮੀਦ ਨਹੀਂ ਹੁੰਦੇ। ਰੁੱਖ ਵੇਖਣ ਨੂੰ ਸੁੱਕਾ ਲੱਗਦਾ ਹੈ, ਮੋਇਆ ਮੁੱਕਾ। ਰੁੱਤ ਪਰਤਦੀ ਹੈ ਅਤੇ ਉਹਦੇ ਅੰਦਰ ਤੁਕਦੀ ਨਾਹੀ ਸਹਿਜੇ ਹੀ ਫੁੱਲ ਪੱਤਰ ਹੋ ਆਹੀ ਬਨ ਖਿੜਦੀ ਹੈ। ਇਹ ਨਵਾਂ ਜਿਉਣ ਨਵੀਂ ਹੋਣ ਚੁੱਪ ਚੁਪੇਤੇ ਪੁੰਗਰਦੀ ਹੈ। ਇਸ ਚੁੱਪ ਆਮਨੀ ਦਾ ਰੰਗ ਮਨਾਵਣ ਹੈ ਇਹ ਗਾਵਣ। ਰੰਗ ਨੇ ਰੰਗਾਂ ਦੀ ਫੁਲਵਾੜੀ ਲਾਈ ਹੈ। ਰੰਗ ਨੇ ਰੰਗਾਂ ਦੀ ਫੁਲਵਾੜੀ ਖਿਡਾਈ ਵੀ ਹੈ ਅਤੇ ਨਵੇਂ ਹੋਵਣ ਦਾ ਇੱਕ ਹੋਰ ਰੰਗ ਵਿਖਾਇਆ ਹੈ। ਮਰ ਕੇ ਜਿਉਣ ਹੈ ਨਵਾਂ ਹੋਵਣ। ਪੱਤਰ ਛਾੜ ਕੇ ਮਿੱਟੀ ਵਿੱਚ ਰਲ ਕੇ ਜੜ੍ਹਾਂ ਵਿੱਚ ਖਾਦ ਹੋ ਸਮਾਉਂਦੇ ਨੇ। ਰੁੱਖ ਦਾ ਹਿੱਸਾ ਬਣ ਕੇ ਮੁੜ ਨਵੇਂ ਪੱਤਰ ਹੋ ਨਵੇਂ ਰੂਪ ਰੰਗ ਵਿੱਚ ਜੰਮਦੇ ਨੇ। ਸੂਹੇ ਸਾਵੇ ਪੀਲੇ ਕਿਤਨੇ ਰੰਗ ਬਦਲਦੇ ਨੇ ਪਰ ਮਿੱਟੀ ਵਿੱਚ ਰਲ ਕੇ ਮਿੱਟੀ ਰੰਗੇ ਹੋ ਜਾਂਦੇ ਨੇ। ਸੋ ਇੱਕ ਰੰਗ ਤੋਂ ਅਨੇਕਾਂ ਰੰਗਾਂ ਵਿੱਚ ਖਿੰਡਣ ਅਤੇ ਮੁੜ ਇੱਕ ਰੰਗ ਅੰਦਰ ਸਮਾਵਣ ਹੈ ਨਵਾਂ ਹੋਵਣ। ਇਹ ਨਵਾਂ ਹੋਵਣ ਸੋਚ ਸਮਝ ਸੁਰਤ ਪਾਰੋਂ ਹੈ। ਉਹ ਸੁਰਤ ਜੋ ਕਰਨੀ ਜਰਨੀ 'ਚੋਂ ਬਣੀ ਹੈ। ਹਰ ਪਲ ਅਤੇ ਹਰ ਘੜੀ ਵਿੱਚ ਮਰਨ ਅਤੇ ਮੁੜ ਜਿਉਣ ਹੈ ਨਵਾਂ ਹੋਵਣ। ਹਰ ਸਾਹ ਦੀ ਆਹੀ ਨਾਹੀ ਨਾਲ ਆਪਣੀ ਪਛਾਣ ਹੈ ਨਵਾਂ ਹੋਵਣ। ਆਸ ਉਮੀਦ ਦੇ ਹਮੇਸ਼ ਜਗਦੇ ਦੀਵੇ ਨੇ ਨਵਾਂ ਹੋਵਣ। ਲਗਾਤਾਰ ਟੋਰਾ ਜਿਉਣ ਦਾ ਜੋ ਆਪ ਜੀਵੇ ਅਤੇ ਜੀਵਨ ਦਾਨ ਕਰੇ ਉਹੀ ਨਵਾਂ ਹੈ। ਇਸ ਅਨਮੁੱਲੇ ਨਵੇਂ ਹੋਵਣ ਦੇ ਰੰਗ ਹਨ ਕੁੱਲ ਕੁਦਰਤ ਦੇ ਰੰਗ। ਇਹ ਨਵੀਂ ਹਸਤੀ ਮੰਡੀ ਢਾਏ ਚੜ੍ਹਨ ਕੀਤੇ ਨਹੀਂ ਜੋ ਮੁੱਲ ਲਾ ਕੇ ਇਸ ਦਾ ਲਾਹਾ ਖੱਟ ਲਵੇ। ਇਸ ਨਵੀਂ ਹਸਤੀ ਦਾ ਮੁੱਲ ਮੰਡੀ ਦੇ ਵੱਸ ਨਹੀਂ ਹੁਣ। ਮਲ ਵਿਹਾਰ ਦੀ ਵਗਾਰ ਕੱਟ ਦੀ ਹਸਤੀ ਨਵੀਂ ਥਈ ਹੈ। ਨਵੀਂ ਜੂੜੀ ਰਲ ਨਵੇਂ ਰੰਗ ਖਿਡਾਵਣ ਤੁਰੀ ਹੈ ਜਿਸ ਵਿੱਚ ਵੇਚਣ ਖਰੀਦਣ ਦਾ ਵਪਾਰ ਨਹੀਂ, ਲਾਹੇ ਟੋਟੇ ਦਾ ਲੇਖਾ ਨਹੀਂ। ਕੁਦਰਤ ਸਰਜੀ ਕਾਇਨਾਤ ਵਿੱਚ ਆਪਣਾ ਹੋਵਣ ਮਾਨਣ ਹੈ। ਆਪਣੀ ਮੌਜ ਤਰੰਗ ਮਸਤੀ ਅਤੇ ਉਦਮ ਉਲੇਲ ਹੈ। ਵੱਖੋ ਵੱਖ ਪਛਾਣਾਂ ਤੋਂ ਉਧਰਨ ਅਤੇ ਉਧਾਰਨ ਹੈ ਨਵਾਂ ਹੋਵਣ। ਨਵਿਆਂ ਪੱਤਰਾਂ ਦੇ ਆਓ ਰੰਗ ਮਨਾਈਏ।